मैं बहुत हैरान होया, सरप्राइज्ड होया कि आज पास्टर अंकुर नरूला होना दी एक जिहड़ा वीडियो देखी जिहदे विच इह गल कर रहे है कि पहला तुहानूं बैकग्राउंड पता ही है कि अमृतपाल सिंह होना ने यह गल कही सीगी कि वह कहिंदे है कि शैतान नूं ना पूजो और उस शैतान तो भाव सिख गुरुआं ते या गुरु ग्रंथ साहिब दी गल जी उन्होंने की है तो इस गल की निंदा हुई कि जे ये गल होया पर बहुत लभण की यह कोशिश भी की कि वह कोई वीडियो मिल जाए जिथे वह शैतान क्या हो। हालांकि मैनू इन्ने लभण ते वीडियो नहीं मिली कि बहुत सारी थां ते लभ्या कि किथे शैतान क्या होया कि शैतान नू ना पूजो। तो कुछ एक बंदिया ने ऑफ द रिकॉर्ड ये गल दसी कि वह जदों मतलब वीडियोज़ च नहीं बोलते जदों प्रचार करन जांदे उदों कहिंदे आ। खैर वो सारे गल तो बाद अज जदों पास्टर अंकुर नरूला ने जवाब दिता वो ठीक है उन्हां दा राइट है वो जो बोल रहे ने जो गल आपकी रखनी चाहते सी वो रखते पर कुछ चीज़ा मैनू लगता है कि उन्होंने नहीं करनिया चाहिए सी। एक पासे तो यह गल कर रहे कि असी पीस की गल करते हैं कि असी एक कमेटी बनाई है वो एक्शन कमेटी जी है वह धरने नहीं लाऊगी वो US के प्रेजिडेंट नाल गल करेगी वो एक्शन कमेटी जी है वो सिखां दे नाल पीस की गल करेगी। तो जे पीस की गल कर रहे हैं एक पासे तो यह बहुत सोहना बयान देता कि असी पीस की गल कर रहे हैं असी शांति की गल करनी है जो वेलकम होना चाहिए कि ठीक है तुसी शांति की गल कर रहे हो मोस्ट वेलकम है होना भी यही चाहिए कि दोवां पासे शांति की गल होनी चाहिए है। दूजे पासे साबर अली साबर साहब देख रहे हैं बहुत शुक्रिया भाजी लेंदे पंजाब की धरती तो दूजे पासे ये सीगा कि फिर उन्होंने ये गल कही कि जिथे वो पवित्र बाइबल का जिक्र करते हैं कहिंदे है कि ये कोई वो पूजनी किताब नहीं है ये तो लव लैटर है ईसु मसीह का तो फिर बाद चो एक कटाक्ष मार जाते हैं वो कहते हैं कि बाइबल की बेदबी तो होंगी है जे बाइबल जे कोई क्रिश्चन उसकी बेदबी करे जे गैर सिख कोई पन्ने पाड़ दे बेदबी नहीं मनी जाती। तो मैनू यह लगता है कि अंकुर नरूला साहब थोड़ा जहा इत थोड़ा जहा गलत कर गए कि तुसी अमृतपाल नू छड़ दिओ तुसी वारस पंजाब दे नू छड़ दिओ तुसी सारयां नू पासे रख दिओ। कुछ दिन पहला वैंडलिज्म की घटना होंदी है जिथों ये मामला भखदा है कि जिहड़ा एक चर्च दे विच कुछ शरारती लोग जाके तोड़ भन्न करदे आ जिहदी सारे पासों निंदिया होंदी है सिख भाईचारे ने भी सारे धर्मां दे सियाणे लोकां ने निंदिया कीती कि इस तरह नहीं होना चाहिए किसी भी धर्म के वैंडलिज्म नहीं होना चाहिए तुसी मंदिर गुरद्वारे या बेदबियां नहीं होनिया चाहिए है ना। तो एक पासे तो असी यह गल कर रहे हैं कि असी यह कह रहे हैं कि जे मूर्ति भी तोड़ती जां ईसु मसीह होना दी जे कोई मूर्ति दे नाल तोड़पन हुई तो वह रोंग है। तो दूजे पासे यह गल की जा रही है कि मतलब कि तुसी गुरु ग्रंथ साहिब की बेदबी के उत्ते कटाक्ष कर रहे हो और कह रहे हो कि गुरु ग्रंथ साहिब की बेदबी जिहड़ी होई है उहदे ते तुसी इह गल कह रहे हो कटाक्ष करके मैं कमेंट्स ना थोड़ी देर वास्ते बंद कर दिना कि फिर वह कमेंट दे विच उलझ जांदा बंदा कि तुसी जो सवाल कर दे मैं पहला आपकी गल जिहड़ी कह रहा फिर कमेंट्स पढ़ के जवाब भी दे दूंगा मैं। तो वह तुसी एक पासे कह रहे हो कि जो पूरे ईसाई भाईचारे ने और सिख भाईचारे ने हिंदू भाईचारे ने सारे ने कहा कि जिहड़ी चर्च दे विच तोड़पन हुई है गलत है नहीं होनी चाहिए। दूजे पासे जो तुसी आ कहने हो कि जे कोई गैर ईसाई आके पवित्र बाइबल दे पन्ने पाड़ देवे तो वह बेदबी नहीं होंदी वह पाप लगेगा साडा गुरु जिउंदा है तो वह आपे सज़ा दे दूगा। मैनूं लगता है यह गल नहीं करनी चाहिए सी अंकुर नरूला साहब नूं कि उन्होंने यह नहीं कहना चाहिए सीगा उन्होंने बेदबी नूं बेदबी कहना चाहिए सी। पूरे पंजाब नहीं दुनिया भर के वसदे सिखां दे दिलां च दुख है कि गुरु ग्रंथ साहिब दे अंग जिहड़े ने अंग मैं तां कह रहा पन्ने नहीं कह रहा कि असी जिहड़े ओ जीवत गुरु दे तौर ते गुरु ग्रंथ साहिब महाराज नूं मंनदे आ ते इस गल दी रिस्पैक्ट होनी चाहीदी है भावें ओह किसे भी धर्म दा बंदा होवे इस गल नूं रिस्पैक्टफुली लवे साडा लॉ भी उहनूं रिस्पैक्टफुली लैंदा है। तुसीं देखो जमीन जिहड़ी है वह गुरु ग्रंथ साहिब दे नां दे उत्ते रजिस्ट्री हुंदी है और वह कानून भी उस तरीके नाल देखदा तां उहनां नूं इस गल दी एक मूल भावना नूं समझदे होए यह नहीं कहना चाहिए सीगा कि उहदी बेदबी कोई कंपैरिजन नहीं है गुरु ग्रंथ साहिब महाराज ते बाइबल दा कोई कंपैरिजन। हालांकि हुण उह बाद च कह सकदे मैं तां नां नहीं लिया या मैं किहड़ा किसे दा नाम लैके कहती ये गल पर वह समझ आउंदा है
ਸੋ ਜੇ ਤੁਹਾਡਾ ਅੰਮ੍ਰਿਤਪਾਲ ਸਿੰਘ ਨਾਲ ਰੌਲਾ ਹੈ ਜਾਂ ਵਿਵਾਦ ਹੈ, ਤੁਸੀਂ ਉਹਦੇ 'ਤੇ ਕਮੈਂਟ ਕਰ ਰਹੇ ਹੋ, ਤੁਹਾਨੂੰ ਕਰੋ ਤੁਸੀਂ, ਤੁਹਾਨੂੰ ਰਾਈਟ ਹੈ। ਔਰ ਤੁਹਾਡੀ ਤੁਹਾਡੀ ਕਮਿਊਨਿਟੀ ਇਹਦੇ ਬਾਰੇ, ਚਾਹੇ ਅਮੈਰੀਕਾ ਛੱਡ ਕੇ, ਨਾਸਾ ਛੱਡ ਕੇ, ਯੂਨੀਵਰਸ 'ਚ ਕੋਈ ਹੋਰ ਵੀ ਹੈ ਜਾਂ ਕੋਈ ਹੋਲਡ ਵਰਲਡ ਦੀ ਕੋਈ ਸੁਪਰ ਪਾਵਰ ਮੰਨਦੇ ਹੋ ਤੁਸੀਂ, ਜਿਹੜੀ ਈਸਾਈਆਂ ਦੀ ਗੱਲ ਰੱਖ ਸਕਦੇ, ਤੁਸੀਂ ਜਾਓ ਬੇਸ਼ੱਕ, ਕੌਣ ਕਹਿ ਰਿਹਾ ਨਾ ਜਾਓ। ਪਰ ਇਹ ਗੱਲ ਕਹਿ ਦੇਣੀ ਕਿ ਤੁਹਾਡੇ ਧਰਮ 'ਚ ਵੱਧ ਬਲਾਤਕਾਰੀ ਨੇ ਜਾਂ ਬੇਦਬੀ ਦੇ ਉੱਤੇ ਕਟਾਕਸ਼ ਕਰ ਦੇਣਾ ਕਿ ਪੰਨੇ ਪਾੜਨ ਨਾਲ ਬੇਦਬੀਆਂ ਨਹੀਂ ਹੁੰਦੀਆਂ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਇਹਨੂੰ ਕੌਮੀ ਮਸਲਾ ਨਹੀਂ ਬਣਾਉਣਾ ਚਾਹੀਦਾ। ਇਹ ਤੁਹਾਡੀ ਅਤੇ ਅੰਮ੍ਰਿਤਪਾਲ ਸਿੰਘ ਦੀ ਨਿੱਜੀ ਜਿਹੜਾ ਇਸ਼ੂ ਹੈ, ਉਹ ਯਿਸੂ ਮਸੀਹ 'ਤੇ ਕਮੈਂਟ ਕਰ ਰਹੇ ਨੇ, ਜਿਹਦੇ ਬਾਰੇ ਹੁਣ ਕੁਛ ਕਹਿ ਰਿਹਾ ਕਿ ਤੁਸੀਂ ਇਹਦੇ 'ਤੇ ਬੋਲੇ ਕਿਉਂ ਨਹੀਂ। ਮੈਂ ਜਿਵੇਂ ਉੱਤੇ ਇੱਕ ਬੰਦੇ ਨੇ ਸਪਸ਼ਟ ਆ ਕਮੈਂਟ ਦੇ ਵਿੱਚ ਕਿਹਾ ਹੋਇਆ, ਮੈਂ ਨਾਂ ਨਹੀਂ ਲੈਣਾ, ਫਿਰ ਇਹ ਚੰਬਲ ਵੀ ਜਾਂਦੇ ਇਹੋ ਜਿਹੇ ਵੀ ਤੂੰ ਖਾਲਿਸਤਾਨੀ ਪ੍ਰਮੋਟਰ ਹੈ, ਜਰਨਲਿਸਟ ਨਹੀਂ ਹੈ। ਤਾਂ ਜਰਨਲਿਸਟ ਜੇ ਨਹੀਂ ਆ ਤਾਂ ਮੈਂ ਹੁਣ ਨੂੰ ਬਹੁਤ ਕੁਛ ਬੋਲਿਆ ਹੁੰਦਾ, ਕਿਉਂਕਿ ਮੇਰਾ ਕੰਮ ਨਹੀਂ ਹੈ, ਮੈਂ ਸਿਰਫ ਨਿਊਟਰਲ ਹੋ ਕੇ ਗੱਲ ਕਰਨੀ ਚਾਹੁੰਦਾ ਇਸ ਮੁੱਦੇ ਦੇ ਉੱਤੇ ਜਾਂ ਕੋਈ ਵੀ ਮੁੱਦਾ ਹੋਵੇ। ਧਰਮ ਮੇਰਾ ਨਿੱਜੀ ਮਾਮਲਾ ਹੈ, ਜੇ ਮੇਰਾ ਧਰਮ ਹੈ ਤਾਂ ਉਹ ਮੇਰਾ ਨਿੱਜੀ ਮਾਮਲਾ ਹੈ, ਔਰ ਮੈਂ ਆਪਦੇ ਧਰਮ ਨੂੰ ਪ੍ਰੋਟੈਕਟ ਕਰਨ, ਉਹਦੇ ਰਾਈਟਸ ਲਈ ਜਾਂ ਉਹਦੇ ਬਾਰੇ ਗੱਲ ਕਰਨ ਦੀ ਪੂਰੀ ਆਜ਼ਾਦੀ ਰੱਖਦਾ। ਪਰ ਹਾਂ, ਮੈਂ ਜਦੋਂ ਆਪਦੇ ਪ੍ਰੋਫੈਸ਼ਨਲ ਮੰਚ 'ਤੇ ਹਾਂ ਜਾਂ ਉਸ ਮਾਧਿਅਮ 'ਤੇ ਹਾਂ, ਅਤੇ ਮੈਂ ਓਵਰ ਦਾ ਈਅਰਸ ਇਹ ਸਿੱਖਿਆ ਅਤੇ ਸਮਝਿਆ ਕਿ ਜੇ ਕਿਸੇ ਨੂੰ ਇਹ ਲੱਗ ਰਿਹਾ ਕਿ ਮੈਂ ਪੱਖਪਾਤੀ ਹੋ ਰਿਹਾ ਤਾਂ ਮਤਲਬ ਮੇਰੇ 'ਚ ਕੋਈ ਕਮੀ ਹੈ ਅਤੇ ਮੈਨੂੰ ਉਹਨੂੰ ਸੁਧਾਰਨ ਦੀ ਲੋੜ ਹੈ। ਪਰ ਹਾਂ, ਜੇ ਤੁਸੀਂ ਮਾਇਨੋਰਟੀਜ਼ ਦੀ ਗੱਲ ਨਹੀਂ ਕਰਦੇ, ਜੇ ਅੱਜ ਮੈਂ ਮਜੋਰਟੀ 'ਚ ਬੈਠਾ ਹੁੰਦਾ ਤਾਂ ਫਿਰ ਮੈਂ ਧਰਮ ਦਾ ਰੌਲਾ ਪਾਉਂਦਾ ਅਤੇ ਸ਼ਾਇਦ ਉਹ ਗਲਤ ਹੁੰਦਾ, ਔਰ ਮੈਂ ਐਗਰੀ ਕਰਦਾ ਇਸ ਗੱਲ 'ਤੇ। ਪਰ ਜਦੋਂ ਤੁਸੀਂ ਮਾਇਨੋਰਟੀ ਦੇ ਵਿੱਚ ਬੈਠੇ ਹੋ ਤਾਂ ਮਾਇਨੋਰਟੀ ਦੇ ਰਾਈਟਸ ਦੀ ਗੱਲ, ਇਹ ਹਿਊਮਨ ਰਾਈਟਸ ਦੀ ਗੱਲ ਹੈ, ਇਹਦੇ 'ਚ ਕੋਈ ਕਮਿਊਨਲ ਗੱਲ ਨਹੀਂ ਹੈ, ਇਹ ਧਰਮ ਦੀ ਗੱਲ ਨਹੀਂ ਹੈ, ਸਿਰਫ ਹਿਊਮਨ ਰਾਈਟਸ ਦੀ ਗੱਲ ਹੈ ਇਹ, ਕਿ ਤੁਸੀਂ ਜਦੋਂ ਕਿਸੇ ਮੁਲਕ ਦੇ ਵਿੱਚ ਮਾਇਨੋਰਟੀ 'ਚ ਬੈਠੇ ਹੋ ਤਾਂ ਮਾਇਨੋਰਟੀ ਦੀਆਂ ਆਪਣੀਆਂ ਪ੍ਰੋਬਲਮਸ ਨੇ, ਤੁਸੀਂ ਉਹਨਾਂ ਪ੍ਰੋਬਲਮਸ ਨੂੰ ਐਡਰੈਸ ਕਰਦੇ ਹੋ, ਅਤੇ ਜਦੋਂ ਤੁਸੀਂ ਉਹਨੂੰ ਡਿਫਾਈਨ ਕਰਨਾ ਹੁੰਦਾ ਤਾਂ ਉਹ ਧਰਮ ਦੇ ਤੌਰ 'ਤੇ ਆਪਣੇ ਆਪ ਹੀ ਆਟੋਮੈਟਿਕਲੀ ਹੀ ਡਿਫਾਈਨ ਹੋ ਜਾਂਦਾ, ਉਹ ਤੁਸੀਂ ਉਹਨੂੰ ਫਿਰ ਉਹਨੂੰ ਕਿਵੇਂ ਐਕਸਪਲੇਨ ਕਰੋਗੇ ਤੁਸੀਂ। ਤਾਂ ਇਸ ਕਰਕੇ ਜੇ ਦੇਸ਼ ਦੇ ਵਿੱਚ ਇਹ ਖੁੱਲ੍ਹ ਕੇ ਗੱਲ ਹੋ ਸਕਦੀ ਹੈ ਕਿ ਜੇ ਕਿਸੇ ਈਸਾਈ ਨੂੰ ਈਸਾਈ ਕਹਿਣ 'ਚ ਮਾਣ ਹੈ, ਜੇ ਹਿੰਦੂ ਨੂੰ ਹਿੰਦੂ ਕਹਿਣ 'ਚ ਮਾਣ ਹੈ, ਮੁਸਲਮਾਨ ਨੂੰ ਮੁਸਲਮਾਨ ਕਹਿਣ 'ਚ ਮਾਣ ਹੈ, ਤਾਂ ਫਿਰ ਸਿੱਖ ਨੂੰ ਸਿੱਖ ਕਹਿਣ 'ਚ ਮਾਣ ਕਿਉਂ ਨਹੀਂ ਹੋਣਾ ਚਾਹੀਦਾ, ਹੋਣਾ ਚਾਹੀਦਾ, ਉਹਦੇ 'ਚ ਪ੍ਰੋਬਲਮ ਵੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ। ਜੇ ਕੋਈ ਆਪਦੀ ਵਡਿਆਈ ਕਰ ਰਿਹਾ ਤਾਂ ਦੂਜੇ ਦਾ ਨਿਰਾਦਰ ਥੋੜ੍ਹੀ ਕਰ ਰਿਹਾ। ਜੇ ਅੱਜ ਕੋਈ ਹਿੰਦੂ ਵੀਰ ਇਹ ਗੱਲ ਕਹਿੰਦਾ ਕਿ ਮੈਨੂੰ ਹਿੰਦੂ ਹੋਣ 'ਤੇ ਮਾਣ ਹੈ, ਤਾਂ ਇਹਦਾ ਮਤਲਬ ਉਹ ਸਿੱਖ ਦਾ ਨਿਰਾਦਰ ਥੋੜ੍ਹੀ ਕਰ ਰਿਹਾ, ਜਾਂ ਉਹ ਕਿਸੇ ਮੁਸਲਮਾਨ ਦਾ ਨਿਰਾਦਰ ਥੋੜ੍ਹੀ ਕਰ ਰਿਹਾ। ਹਿੰਦੂ ਵੀਰ ਉਹਨੂੰ ਕਹਿਣਾ ਚਾਹੀਦਾ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਪਰ ਹਾਂ, ਬਤੌਰ ਜਰਨਲਿਸਟ ਅੱਜ ਇਸ਼ੂਜ਼ ਜਿਹੜੇ ਨੇ, ਬੇਰੁਜ਼ਗਾਰੀ ਦਾ ਮੁੱਦਾ ਹੈ, ਦੇਸ਼ ਦੀ ਮਾੜੀ ਆਰਥਿਕਤਾ ਦਾ ਮੁੱਦਾ ਹੈ, ਆਉਣ ਵਾਲੇ ਹਾਲਾਤ ਜਿਹੜੇ ਹੈ ਨਜ਼ਰ ਆ ਰਹੇ ਹੈ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਡਿਪਰੈਸ਼ਨ ਦਾ ਦੌਰ ਆਉਣ ਵਾਲਾ ਹੈ, ਰਿਸੈਸ਼ਨ ਤੋਂ ਵੀ ਮਾੜਾ ਟਾਈਮ ਆਉਣ ਵਾਲਾ ਹੈ, ਕਰੋਨਾ ਤੋਂ ਬਾਅਦ ਉਭਰਨ ਦੇ ਵਿੱਚ ਲੋਕਾਂ ਨੂੰ ਸਮਾਂ ਲੱਗਿਆ, ਉਹਦੀ ਗੱਲ ਕਰਨ ਦੀ ਲੋੜ ਹੈ, ਸਰਕਾਰੀ ਪੋਲਿਸੀਜ਼ ਦੇ ਉੱਤੇ ਘੋਖ ਕਰਨ ਦੀ ਲੋੜ ਹੈ, ਅੱਜ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਦੇ ਨਾਲ ਖੜਨ ਦੀ ਲੋੜ ਹੈ। ਸੋ ਇਹ ਇਸ਼ੂਜ਼ ਨੇ, ਸੋ ਗੱਲ ਇਹ ਨਹੀਂ ਹੈ। ਲੇਕਿਨ ਜਿਹੜੀ ਧਰਮ ਦੀ ਗੱਲ ਹੈ ਕਿ ਉਹ ਜਿਹੜਾ ਧਰਮ ਦਾ ਇਸ਼ੂ ਬਣ ਜਾਂਦਾ, ਕਿਉਂਕਿ ਜਿੰਨੇ ਰਾਈਟਸ ਨੇ, ਜੇ ਉਹਨਾਂ ਇਹ ਤਾਂ ਮੰਨਦੇ ਹੋ ਨਾ ਤੁਸੀਂ, ਚਾਹੇ ਹੁਣ ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਕਿ ਜਿੰਨੇ ਇਸ਼ੂਜ਼ ਨੇ ਉਹਨਾਂ ਨੂੰ ਧਰਮ ਨਾਲ ਜੋੜ ਕੇ ਲੋਕ ਦੇਖਣ ਲੱਗ ਗਏ। ਜਦੋਂ ਪਾਣੀਆਂ ਦੀ ਗੱਲ ਆਉਂਦੀ, ਕੀ ਇਕੱਲੇ ਪੰਜਾਬ ਦੇ ਸਿੱਖਾਂ ਨੂੰ ਪਾਣੀ ਚਾਹੀਦਾ, ਪੰਜਾਬ 'ਚ ਰਹਿੰਦੀਆਂ ਬਾਕੀ ਕਮਿਊਨਿਟੀਜ਼ ਨੂੰ ਪਾਣੀ ਨਹੀਂ ਚਾਹੀਦਾ? ਕੀ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਸਿੱਖਾਂ ਦੀ ਹੈ, ਬਾਕੀਆਂ ਦੀ ਨਹੀਂ ਹੈਗੀ? ਤਾਂ ਜਦੋਂ ਇਹ ਗੱਲ ਹੁੰਦੀ ਹੈ ਤਾਂ ਉਹ ਰੂਪ ਹੋਰ ਬਣ ਜਾਂਦਾ। ਸੋ ਪੰਜਾਬੀਆਂ ਨੂੰ ਐਜ਼ ਅ ਪੰਜਾਬੀ ਖੜਨਾ ਚਾਹੀਦਾ ਇੱਕ ਦੂਜੇ ਦੇ ਨਾਲ, ਪੰਜਾਬੀਆਂ ਨੂੰ ਧਰਮ ਤੋਂ ਉੱਤੇ ਹੋ ਕੇ ਆਪਦੇ ਰਾਈਟਸ ਬਾਰੇ ਗੱਲ ਕਰਨੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਜੇ ਅਨੰਦਪੁਰ ਦੇ ਮਤੇ ਦੇ ਵਿੱਚ ਜਦੋਂ ਅਨੰਦਪੁਰ ਦੇ ਮਤੇ ਦਾ ਮਸਲਾ ਆਉਂਦਾ ਤਾਂ ਉਹ ਇਕੱਲੇ ਸਿੱਖਾਂ ਦਾ ਮਸਲਾ ਨਹੀਂ ਹੈ, ਉਹ ਪੰਜਾਬੀਅਤ ਦਾ ਮਸਲਾ ਹੈ। ਉਹ ਜੇ ਤੁਹਾਡਾ ਪਾਣੀ ਤੁਹਾਨੂੰ ਨਹੀਂ ਦਿੱਤਾ ਜਾ ਰਿਹਾ, ਭਾਖੜਾ ਤੁਹਾਡੀ ਹਿੱਕ 'ਤੇ ਬਣਾ ਕੇ ਬਿਜਲੀ ਤੁਹਾਨੂੰ ਮਹਿੰਗੀ ਮਿਲ ਰਹੀ ਹੈ, ਅਤੇ ਜੇ ਤੁਹਾਡੀ ਨੁਮਾਇੰਦਗੀ BBMB ਦੇ ਵਿੱਚ ਖਤਮ ਹੋ ਰਹੀ ਹੈ, ਚੰਡੀਗੜ੍ਹ ਤੁਹਾਡੇ ਹੱਥੋਂ ਜਾ ਰਿਹਾ, ਯੂਨੀਵਰਸਿਟੀ ਦੇ ਵਿੱਚ ਪ੍ਰਭਾਵ ਤੁਹਾਡਾ ਪੰਜਾਬੀਆਂ ਦਾ ਛੱਡ ਕੇ ਕਿਸੇ ਹੋਰ ਦਾ, ਨੌਕਰੀਆਂ ਤੁਹਾਡੇ ਪੁੱਤਾਂ ਨੂੰ ਛੱਡ ਕੇ ਹਿਮਾਚਲ ਹਰਿਆਣੇ ਵਾਲਿਆਂ ਨੂੰ ਮਿਲ ਰਹੀਆਂ ਨੇ, ਅਤੇ ਤੁਹਾਡੇ ਇਲਾਕੇ ਜਿਹੜੇ ਉਹ ਕਿਤੇ ਹੋਰ ਦੇ ਦਿੱਤੇ, ਤਾਂ ਫਿਰ ਇਹ ਮਸਲਾ ਜੇ ਕਿਸੇ ਸਿੰਘ ਦਾ ਹੈ ਤਾਂ ਕਿਸੇ ਮਸੀਹ ਦਾ ਵੀ ਓਨਾ ਹੀ ਹੈ, ਕਿਸੇ ਕੁਮਾਰ ਦਾ ਵੀ ਓਨਾ ਹੀ ਹੈ, ਕਿਸੇ ਜੈਨੀ ਦਾ ਵੀ ਓਨਾ ਹੀ ਹੈ।
ਇਹ ਪੰਜਾਬੀਅਤ ਦਾ ਮਸਲਾ ਬਣ ਜਾਂਦਾ। ਸੋ ਇਹਨੂੰ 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 ਉੱਧਰ ਨੂੰ ਲੈ ਕੇ ਕੌਣ ਜਾ ਰਿਹਾ? ਇਹ ਵੀ ਇੱਕ ਬਹੁਤ ਕਮਾਲ ਦੀ ਪਾਲਿਸੀ ਰਹੀ ਹੈ ਕਿ ਜਦੋਂ ਇਹ ਸਟੇਟ ਬਰਦਾਸ਼ਤ ਨਹੀਂ ਕਰਦੀ ਕਿ ਜਿਹੜੇ ਬੋਲਣ ਵਾਲੇ ਲੋਕ ਹੁੰਦੇ ਨੇ ਉਹਨਾਂ ਨੂੰ ਡੀਫੇਮ ਕਿਵੇਂ ਕੀਤਾ ਜਾਂਦਾ, ਇਸੇ ਤਰੀਕੇ ਨਾਲ ਹੀ ਕੀਤਾ ਜਾਂਦਾ ਕਿ ਉਹਨਾਂ ਨੂੰ ਲੇਬਲਾਈਜ਼ ਕਰ ਦਿਓ ਕਿ ਤੂੰ ਤਾਂ ਯਾਰ ਆਹ ਆਈਡੀਓਲੋਜੀ ਦਾ ਬੰਦਾ ਹੈ। ਹੁਣ ਜਿਹੜੇ ਲੋਕ ਮੈਨੂੰ ਪਰਸਨਲੀ ਜਾਣਦੇ ਆ ਉਹ ਮੈਨੂੰ ਬਹੁਤ ਜਿਹੜੇ ਨੇੜਿਓ ਜਾਣਦੇ ਆ, ਮੈਂ ਲੈਫਟ ਵੀ ਪੜ੍ਹਿਆ, ਮੈਂ ਰਾਈਟ ਵਿੰਗ ਵੀ ਪੜ੍ਹਿਆ ਅਤੇ ਮੈਂ ਸਿੱਖ ਫਿਲੋਸਫੀ ਦੇ ਵਿੱਚ ਵੀ ਮੈਂ ਕੋਸ਼ਿਸ਼ ਕਰਦਾ ਕਿ ਜਿੰਨਾ ਕੁ ਮੈਂ ਪੜ੍ਹ ਸਕਦਾ ਮੈਂ ਪੜ੍ਹਦਾ ਉਹਨੂੰ। ਅਤੇ ਜੇ ਮੈਨੂੰ ਕੋਈ ਇੱਕ ਆਈਡੀਓਲੋਜੀ ਜਾਂ ਇੱਕ ਫਿਲੋਸਫੀ, ਜਿਵੇਂ ਬਹੁਤ ਸੋਹਣੀ ਗੱਲ ਇੱਕ ਵਾਰੀ ਮੇਰੇ ਇੱਕ ਸਾਥੀ ਪੱਤਰਕਾਰ ਨੇ ਕਹੀ ਕਿ ਆਈਡੀਓਲੋਜੀ ਤੁਹਾਨੂੰ ਸੀਮਤ ਕਰ ਦਿੰਦੀ ਹੈ, ਇਹ ਵੀ ਅਸੀਂ ਚਰਚਾ ਕਰਦੇ ਹੁੰਦੇ ਹਾਂ ਕਿ ਤੁਹਾਨੂੰ ਸੀਮਤ ਕਰ ਦਿੰਦੀ ਹੈ ਇਹ, ਕਿ ਤੁਹਾਨੂੰ ਰੋਕ ਦਿੰਦੀ, ਤੁਹਾਡੀ ਵਿਚਾਰ ਐਜ਼ ਅ ਜਰਨਲਿਸਟ ਤੁਹਾਨੂੰ ਇੱਕ ਵਿਚਾਰ ਨਾਲ ਬੱਝੇ ਨਹੀਂ ਹੋਣਾ ਚਾਹੀਦਾ ਔਰ ਤੁਸੀਂ ਸਾਰਿਆਂ ਦੀ ਗੱਲ ਰੱਖ ਸਕੋ। ਹੁਣ ਜਿਵੇਂ ਆਹ ਬਹੁਤ ਸਾਰੇ ਲੋਕ ਹੈ, ਇੱਕ ਮੈਂ ਫਿਰ ਨਾਮ ਨਹੀਂ ਲੈਂਦਾ ਵੀ ਦਲਾਲ ਲਿਖੀ ਜਾਂਦਾ, ਕੁਛ ਲਿਖੀ ਜਾਂਦਾ, ਜਿਨ੍ਹਾਂ ਨੇ ਕਦੇ ਆਪਦੇ ਕਹਿ ਲਓ ਵੀ ਡੱਕਾ ਨਹੀਂ ਤੋੜਿਆ, ਕਦੇ ਉੱਠ ਕੇ ਅਖਬਾਰ ਤੱਕ ਨਹੀਂ ਪੜ੍ਹੀ, ਜਿਨ੍ਹਾਂ ਨੂੰ ਕੁਛ ਨਹੀਂ ਪਤਾ ਕਿ ਕਿਸ ਤਰ੍ਹਾਂ ਨਿਊ ਵਰਲਡ ਆਰਡਰ ਕੀ ਹੈ, ਦੁਨੀਆ ਕਿਵੇਂ ਚੱਲ ਰਹੀ ਹੈ, ਜੀਓ ਪੋਲੀਟੀਕਲ ਥਿੰਗਸ ਕਿਵੇਂ ਮੂਵ ਹੁੰਦੀਆਂ, ਇੰਡੀਅਨ ਜਾਂ ਕਿਸੇ ਵੀ ਮੁਲਕ ਦੀ ਸਰਕਾਰਾਂ ਅਪਰੋਚ ਕਿਵੇਂ ਲੈਂਦੀਆਂ ਨੇ, ਅੱਜ ਵੈਸਟ ਕੀ ਕਰ ਰਿਹਾ, ਸਾਊਥ ਏਸ਼ੀਆ ਦੇ ਹਾਲਾਤ ਕੀ ਬਣੇ ਹੋਏ ਆ, ਅੱਜ ਸ਼੍ਰੀਲੰਕਾ ਨੂੰ ਇਸ ਹਾਲਾਤ 'ਚ ਕਿਉਂ ਛੱਡਣ ਲਈ ਮਜਬੂਰ ਕਰਤਾ, ਇਮਰਾਨ ਖਾਨ ਤੋਂ ਬਾਅਦ ਪਾਕਿਸਤਾਨ ਦੇ ਕੀ ਹਾਲ ਬਣੇ ਹੈ, ਯੂਥ ਕਿਵੇਂ ਵਰਲਡ ਪੋਲੀਟਿਕਸ ਨੂੰ ਹੁਣ ਚੇਂਜ ਕਰਨ 'ਤੇ ਆਇਆ ਔਰ ਯੂਥ ਕਿਵੇਂ ਰਾਈਟ ਵਿੰਗਰ ਹੋਇਆ, ਇਹ ਵੀ ਇੱਕ ਵੱਡਾ ਫੈਕਟ ਰਿਹਾ। ਜਿਵੇਂ ਤੁਸੀਂ ਦੇਖੋ ਕਿ ਇਮਰਾਨ ਖਾਨ ਦੇ ਨਾਲ ਅੱਜ ਵੀ ਯੂਥ ਹੈ, ਭਾਵੇਂ ਉੱਥੇ ਸੱਤਾ ਬਦਲ ਗਈ। ਪੰਜਾਬ 'ਚ ਯੂਥ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਂਦਾ, ਗੁਜਰਾਤ, ਹਿਮਾਚਲ ਅਤੇ ਹਰਿਆਣੇ 'ਚ ਵੀ ਯੂਥ ਜਿਹੜਾ ਹੌਲੀ ਹੌਲੀ ਸ਼ਿਫਟ ਹੋ ਰਿਹਾ ਹੈ। ਸੌਫਟ ਅਤੇ ਹਾਰਡ ਲਾਈਨਰ ਰਾਈਟ ਵਿੰਗਰਸ ਦਾ ਦੌਰ ਕਿਵੇਂ ਚੇਂਜ ਹੁੰਦਾ ਰਿਹਾ, ਇਹ ਸਾਰੀਆਂ ਗੱਲਾਂ 'ਤੇ ਜੇ ਥੌਟ ਕੋਈ ਨਹੀਂ ਦਿੰਦਾ ਤਾਂ ਉਹ ਕੀ ਕਰਦਾ ਫਿਰ, ਉਹ ਜਿਹਨੂੰ ਕੁਛ ਨਹੀਂ ਪਤਾ ਉਹ ਚੱਕ ਕੇ ਸਿਰਫ ਦੋ ਚਾਰ ਸ਼ਬਦਾਂ 'ਚ ਤੁਹਾਨੂੰ ਡਿਫਾਈਨ ਕਰ ਦਿੰਦਾ ਆ ਕੇ। ਜਾਂ ਹਿਸਟੋਰੀਕਲੀ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਦੇ ਖਿੱਤੇ ਦੇ ਉੱਤੇ ਸਿੱਖ ਰਾਜ ਦੀ ਰੈਲੇਵੈਂਸ ਦੀ ਕਿੱਡੀ ਮਹੱਤਤਾ ਹੈ, ਉਹਦੀਆਂ ਚੰਗਿਆਈਆਂ ਗਿਣਾਉਣ ਦੇ ਵਿੱਚ ਕਿਸੇ ਨੂੰ ਕਿਉਂ ਪ੍ਰੋਬਲਮ ਹੋ ਜਾਂਦੀ ਹੈ, ਹੈ ਨਾ, ਕਿ ਜੇ ਤੁਸੀਂ ਚਾਹੇ ਉਹ ਚਾਹੇ ਇੱਕ ਦਸਤਾਰਧਾਰੀ ਹੈ ਚਾਹੇ ਦਸਤਾਰਧਾਰੀ ਨਹੀਂ ਹੈ ਕੋਈ ਬੰਦਾ, ਅਤੇ ਉਹ ਰਾਜ ਦੇ ਰਾਜ ਕਰ ਰਿਹਾ ਤਾਂ ਰਾਜ ਦੇ ਵਿੱਚ ਇੱਕ ਮਾਡਲ ਪਿਆ ਕਿ ਤੁਹਾਡੇ ਕੋਲ ਇੱਕ ਐਸਾ ਰਾਜ ਹੋਣਾ ਚਾਹੀਦਾ ਸੀਗਾ, ਅਤੇ ਜੇ ਜਦੋਂ ਤੁਸੀਂ ਉਹਦੀ ਗੱਲ ਕਰ ਜਾਂਦੇ ਹੋ ਤਾਂ ਉਹਦੇ 'ਚ ਪ੍ਰੋਬਲਮ ਕਈ ਨੂੰ ਹੋਣ ਲੱਗ ਜਾਂਦੀ ਕਿ ਤੁਸੀਂ ਆਹ ਗੱਲਾਂ ਕਿਉਂ ਕਰ ਰਹੇ ਹੋ। ਅਤੇ ਇਸ ਕਰਕੇ ਵਿਰੋਧ ਵਾਲੇ ਨੇ ਵਿਰੋਧ ਕਰਨਾ ਹੀ ਹੈ, ਸੋ ਇਹ ਇਰਰੈਲੀਵੈਂਟ ਨੇ ਗੱਲਾਂ। ਗੱਲ ਇਹ ਹੈ ਕਿ ਅੱਜ ਜਿਸ ਤਰੀਕੇ ਨਾਲ, ਸਿਰਫ ਇਹ ਨਹੀਂ ਜਿਵੇਂ ਇਹ ਕਹਿ ਰਹੇ ਹੈ ਕਿ ਅੰਮ੍ਰਿਤਪਾਲ ਦੀ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਹੋ ਜਾਏ ਜਾਂਚ ਕਿ ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ ਹੈ ਕਿ ਨਹੀਂ ਹੈ, ਪਰ ਇਹ ਜਾਂਚ ਕੌਣ ਕਰੂਗਾ? ਜੇ ਮਿਸਾਲ ਦੇ ਤੌਰ 'ਤੇ ਜੇ ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ ਹੈ ਅਤੇ ਫਿਰ ਜਾਂਚ ਏਜੰਸੀਆਂ ਹੀ ਕਰਨਗੀਆਂ ਵੀ ਇਹ ਸਾਡਾ ਬੰਦਾ ਹੈ ਕਿ ਨਹੀਂ ਹੈ। ਪਰ ਜੇ ਅੰਮ੍ਰਿਤਪਾਲ ਦੀ ਜਾਂਚ ਕਰਨੀ ਹੈ ਤਾਂ ਫਿਰ ਜਾਂਚ ਬਾਕੀਆਂ ਦੀ ਵੀ ਹੋ ਜਾਵੇ, ਪਾਸਟਰ ਅੰਕੁਰ ਨਰੂਲੇ ਦੀ ਵੀ ਇਹ ਜਾਂਚ ਹੋ ਜਾਵੇ ਕਿ ਪਾਸਟਰ ਅੰਕੁਰ ਨਰੂਲਾ ਅੱਜ ਰੌਲਾ ਤਾਂ ਅੰਮ੍ਰਿਤਪਾਲ ਨਾਲ ਹੈ ਅਤੇ ਕਟਾਕਸ਼ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ 'ਤੇ ਕਿਉਂ ਕਰ ਰਿਹਾ, ਹੈ ਨਾ, ਤਾਂ ਇਹਨਾਂ ਨੂੰ ਮੂਵ ਕੌਣ ਕਰਦਾ, ਇਹਨਾਂ ਨੂੰ ਇਹ ਸਕ੍ਰਿਪਟ ਕੌਣ ਲਿਖ ਕੇ ਦਿੰਦਾ ਅਤੇ ਉਹ ਇਹ ਗੱਲਾਂ ਕਿਉਂ ਕਰਦੇ ਨੇ? ਸੋ ਇਹ ਹੈ ਕਿ ਮੈਨੂੰ ਤਾਂ ਕਈ ਵਾਰੀ ਖੁਸ਼ੀ ਹੁੰਦੀ ਹੈ, ਜਿਵੇਂ ਹੁਣ ਇੱਕ ਆ ਨਰਿੰਦਰ ਸਿੰਘ ਬਰਾੜ ਨਾਂ ਦੀ ਆਈਡੀ, ਜਦੋਂ ਇਹ ਆਈਡੀਆਂ ਖੋਲ੍ਹੋ ਨਾ, ਹੁਣ ਪਤਾ ਨਹੀਂ ਇਹ ਤਾਂ ਖੋਲ੍ਹੋ ਅਤੇ ਸ਼ਾਇਦ ਮੈਂ ਨਾਮ ਲੈ ਤਾ, ਵੈਸੇ ਹੁਣ ਇਹ ਬੰਦੇ ਚਾਂਬਲ ਵੀ ਜਾਂਦੇ ਹੁੰਦੇ ਆ, ਅਤੇ ਲਾਂਤੀ ਪੱਤਰਕਾਰ ਜਿਵੇਂ ਇਹਨਾਂ ਨੇ ਲਿਖਿਆ, ਇਹ ਮੋਸਟਲੀ 99% ਨਾ ਫੇਕ ਹੁੰਦੀਆਂ। ਜੇ ਕੋਈ ਜੈਨੂਅਨ ਬੰਦੇ ਇਹ ਗੱਲਾਂ ਕਰਦੇ ਨਾ ਤਾਂ ਫਿਰ ਮੈਂ ਅਕਸਰ ਉਹਨਾਂ ਦਾ ਵੈਲਕਮ ਵੀ ਕਰਦਾ ਹੁੰਦਾ ਕਿ ਉਹਨਾਂ ਦੇ ਨਾਲ, ਕਿ ਜੇ ਕਿਸੇ ਨੇ ਲਿਖਿਆ ਅਤੇ ਡਿਬੇਟ ਕਰੋ ਰੋਮਨਪ੍ਰੀਤ, ਮੈਂ ਕਿਉਂ ਡਿਬੇਟ ਕਰਨੀ ਹੈ ਬਾਈ ਜੀ, ਜੀਓ ਪੋਲੀਟਿਕਸ 'ਤੇ ਤੁਹਾਡੇ ਨਾਲ ਡਿਬੇਟ ਕਿਉਂ ਕਰਨੀ ਹੈ ਇਹ ਦੱਸੋ, ਮੈਂ ਡਿਬੇਟ ਕਰਨ ਵਾਸਤੇ ਥੋੜ੍ਹੀ ਬੈਠਾ ਇੱਥੇ। ਸੋ ਇਹ ਜਿਵੇਂ ਹੁਣ ਇਹ ਮਾਨਸਿਕਤਾ ਹੈ ਵੀ ਆ ਜਾ ਮੇਰੇ ਨਾਲ ਡਿਬੇਟ ਕਰ, ਅੱਛਾ ਹੋ ਸਕਦਾ ਤੁਸੀਂ ਮੇਰੇ ਨਾਲੋਂ ਵੱਧ ਨੌਲੇਜ ਰੱਖਦੇ ਹੋਵੋਗੇ, ਫਿਰ ਤੁਸੀਂ ਅਖੀਰ ਤੁਹਾਨੂੰ ਇਹ ਸੈਟਿਸਫੈਕਸ਼ਨ ਆਊਗੀ ਵੀ ਦੇਖੋ ਮੈਂ ਤਾਂ ਯਾਰ ਇਹਨੂੰ ਨਾ ਮੈਂ ਥੱਲੇ ਲਾ ਤਾ, ਬਸ ਇਸ ਇਲਿਊਜ਼ਨ 'ਚ ਜ਼ਿੰਦਗੀ ਜੀ ਰਹੇ ਆ ਲੋਕ, ਬਸ ਆਮ ਜ਼ਿੰਦਗੀ 'ਚ ਵੀ ਐਂ ਜੀ ਰਹੇ ਆ ਅਤੇ ਜਰਨਲਿਸਟ ਵੀ ਸਾਡੇ ਐਂ ਜੀ ਰਹੇ ਆ, ਕਈਆਂ ਨੂੰ ਬਹੁਤ ਵਹਿਮ ਅਤੇ ਭੁਲੇਖੇ ਨਾਲ ਇਹ ਜ਼ਿੰਦਗੀ ਜੀ ਰਹੇ ਕਿ ਮੈਂ ਬਹੁਤ ਸਿਆਣਾ ਵੱਡਾ, ਮੈਨੂੰ ਬਹੁਤ ਨੌਲੇਜ ਹੈ ਅਤੇ ਮੈਂ ਬਹੁਤ ਚੀਜ਼ਾਂ ਨੂੰ ਸਮਝਦਾ ਅਤੇ ਬਾਕੀ ਸਾਰੇ
ਆ ਹੁਣ ਆ ਗਿਆ ਰੋਮਨਪ੍ਰੀਤ ਸਿੰਘ ਨੇ ਅਗਲਾ ਜਵਾਬ ਇਹ ਲਿਖਿਆ ਤੇਰੀ ਐਸੀ ਦੀ ਤੈਸੀ। ਸੋ ਦੇਖੋ ਇਹ ਇਸ ਮਾਈਂਡਸੈਟ ਨਾਲ ਭਰਿਆ ਪਿਆ ਫੇਸਬੁੱਕ ਹੈ। ਮੈਂ ਤਾਂ ਇਹ ਗੱਲ ਕਹਿਣਾ, ਰਵੀਸ਼ ਨੇ ਕਿਹਾ ਸੀ ਨਾ ਟੀਵੀ ਦੇਖਣਾ ਬੰਦ ਕਰ ਦਿਓ, ਤੇ ਮੈਂ ਤਾਂ ਇਹ ਗੱਲ ਕਹਿਣਾ ਕਿ ਤੁਸੀਂ ਸੋਸ਼ਲ ਮੀਡੀਆ ਹੁਣ ਬੰਦ ਕਰਨਾ ਪਊ। ਸਾਡਾ ਤਾਂ ਸਾਰਾ ਕੁਝ ਚੱਲਦਾ ਇੱਥੋਂ ਹੈ, ਪਰ ਅੰਕੁਰ ਨਰੂਲਾ ਤੇ ਟਿੱਪਣੀ ਨਾ ਕਰੋ। ਆ ਉਹੀ ਵੀਰ ਕਹਿ ਰਿਹਾ, ਟਿੱਪਣੀ ਕੀ ਕੀਤੀ ਹੈ, ਸੁਣਿਆ ਤੁਸੀਂ ਕੀ ਕਿਹਾ ਮੈਂ ਕਿ ਉਹਨਾਂ ਨੂੰ ਬੇਅਦਬੀ ਦਾ ਜ਼ਿਕਰ ਨਹੀਂ ਕਰਨਾ ਚਾਹੀਦਾ। ਅੰਮ੍ਰਿਤਪਾਲ ਨਾਲ ਤੁਹਾਡਾ ਰੌਲਾ, ਤੁਸੀਂ ਅੰਮ੍ਰਿਤਪਾਲ ਬਾਰੇ ਕੁਛ ਵੀ ਕਹੋ, ਕੁਛ ਵੀ ਕਰੋ, ਕੁਛ ਵੀ ਗੱਲ ਕਰੋ, ਪਰ ਬਾਈਬਲ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੰਪੇਅਰ ਕਰਕੇ ਤੁਸੀਂ ਬੇਅਦਬੀ ਦਾ, ਔਰ ਤੁਸੀਂ ਮੈਨੂੰ ਐਂ ਡਰਾ ਲਓਗੇ ਇਹ ਗੱਲ ਕਹਿ ਕੇ ਵੀ ਜੇ ਤੁਸੀਂ ਚਾਰ ਗਾਲਾਂ ਲਿਖ ਲਓਗੇ ਤੇ ਮੈਂ ਆਪਦੀ ਗੱਲ ਕਹਿਣ ਨੂੰ ਹਟ ਜੂੰਗਾ, ਜਾਂ ਮੈਂ ਬੋਲਣ ਤੋਂ ਚੁੱਪ ਹੋ ਜਾਊਂਗਾ, ਮੈਂ ਆਪਦੀ ਗੱਲ ਜਿਹੜੀ ਕਰ ਰਿਹਾ। ਵੀ ਤੁਸੀਂ ਇੱਥੇ ਆ ਕੇ ਗਾਲਾਂ ਲਿਖਣ ਲੱਗ ਗਏ ਤਾਂ ਮੈਨੂੰ ਤੁਹਾਨੂੰ ਇਹ ਲੱਗੂਗਾ ਕਿ ਮੈਂ ਸ਼ਾਇਦ ਡਰ ਗਿਆ ਇਹਦੇ ਨਾਲ, ਤੁਹਾਡੇ ਇਹ ਲਿਖਣ ਦੇ ਨਾਲ। ਜੇ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਤੁਸੀਂ ਕਹਿੰਦੇ ਹੋ ਕਿ ਜਾਂਚ ਅੰਮ੍ਰਿਤਪਾਲ ਦੀ ਹੋ ਜਾਵੇ, ਬੇਸ਼ੱਕ ਹੋ ਜਾਵੇ, ਜਾਂਚ ਉਹਨਾਂ ਦੀ ਵੀ ਹੋ ਜਾਵੇ, ਔਰ ਇਸ ਗੱਲ ਨੂੰ ਵੀ ਕਲੀਅਰ ਕੀਤਾ ਜਾਵੇ ਕਿ ਇਹਦੇ ਪਿੱਛੇ ਚੀਜ਼ਾਂ ਕੀ ਚੱਲ ਰਹੀਆਂ। ਪੰਜਾਬ ਇਸ ਟਾਈਮ ਪ੍ਰੋਗਰੈਸ ਦੀ ਗੱਲ ਕਰਨਾ ਚਾਹੁੰਦਾ, ਪੰਜਾਬ ਇਸ ਟਾਈਮ ਜਿਹੜਾ ਉਹ ਜੋਬਸ ਦੀ ਗੱਲ ਕਰਨਾ ਚਾਹੁੰਦਾ, ਪੱਤਰਕਾਰੀ ਤੇ ਧਰਮ ਦਾ ਪ੍ਰਭਾਵ ਜ਼ਿਆਦਾ ਲੱਗਦਾ। ਹਾਂ ਮੈਂ ਬੀਂਗ ਅ ਮਿਨੋਰਟੀ, ਮੈਂ ਮਿਨੋਰਟੀ ਦੀ ਗੱਲ ਕਰਦਾ ਇਹਦੇ 'ਚ, ਜੇ ਕਿਸੇ ਨੂੰ ਲੱਗਦਾ ਕਿ ਧਰਮ ਦਾ ਪ੍ਰਭਾਵ ਹੈ ਤਾਂ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਕਿਸੇ ਦੇ ਓਪੀਨੀਅਨ ਜਾਂ ਕਿਸੇ ਦੇ ਸਰਟੀਫਿਕੇਟ ਵਾਸਤੇ ਨਹੀਂ ਬੈਠਾ ਇੱਥੇ। ਜੇ ਤੁਹਾਨੂੰ ਮਿਨੋਰਟੀ ਦੀ ਗੱਲ ਕਰਨ 'ਚ ਡਰ ਲੱਗਦਾ ਤੇ ਤੁਸੀਂ ਨਹੀਂ ਸੁਣ ਸਕਦੇ ਤਾਂ ਇਹ ਤੁਹਾਡੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਨਹੀਂ ਹੈਗੀ ਇਹ। ਉਹ ਮਿਨੋਰਟੀ ਕ੍ਰਿਸਚਨ ਮਿਨੋਰਟੀ ਵੀ ਹੈ, ਉਹ ਮਿਨੋਰਟੀ ਸਿੱਖ ਮਿਨੋਰਟੀ ਵੀ ਹੈ। ਜਿੱਥੇ ਹਿੰਦੂ ਮਿਨੋਰਟੀ 'ਚ ਬੈਠੂਗਾ ਮੈਂ ਹਿੰਦੂ ਮਿਨੋਰਟੀ ਦੀ ਵੀ ਗੱਲ ਕਰੂੰਗਾ, ਜਿੱਥੇ ਮੁਸਲਮਾਨ ਮਿਨੋਰਟੀ 'ਚ ਬੈਠੂਗਾ ਮੈਂ ਮੁਸਲਮਾਨ ਦੀ ਵੀ। ਜੇ ਮਲੇਰਕੋਟਲੇ ਦੀ ਵੱਧ ਵਾਦੀ 'ਚ ਕਿਸੇ ਹਿੰਦੂ ਨਾਲ ਧੱਕਾ ਹੁੰਦਾ ਤੇ ਉਹਦੀ ਵੀ ਗੱਲ ਹੈ, ਉਹ ਵੀ ਕਰਾਂਗੇ। ਸੋ ਇਹ ਧਰਮ ਦੀ ਗੱਲ ਨਹੀਂ ਹੈ, ਇਹ ਗੱਲ ਹੈ ਕਿ ਮਿਨੋਰਟੀ ਦੇ ਨਾਲ ਹੋ ਰਹੇ ਧੱਕੇ ਤੇ ਹਿਊਮਨ ਰਾਈਟਸ ਦੀ ਗੱਲ ਹੈ। ਇਹਨੂੰ ਤੁਸੀਂ ਧਰਮ ਨਾਲ ਜੋੜ ਕੇ ਦੇਖਣਾ ਤਾਂ ਇਹ ਤੁਹਾਡੀ ਪ੍ਰੋਬਲਮ ਹੈ, ਮੇਰੀ ਪ੍ਰੋਬਲਮ ਥੋੜੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਿਮਰਨਜੋਤ ਸਿੰਘ ਮੱਕੜ। ਅੱਜ ਕਈ ਦਿਨਾਂ ਬਾਅਦ ਲਾਈਵ ਹੋਇਆ ਪਰਸਨਲ ਪੇਜ ਦੇ ਉੱਤੇ। ਦਰਅਸਲ ਪੰਜਾਬ 'ਚ ਕਈ ਦਿਨਾਂ ਤੋਂ ਅੰਮ੍ਰਿਤਪਾਲ ਨੂੰ ਔਰ ਪਾਸਟਰਾਂ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸੀ, ਔਰ ਬਹੁਤ ਸਾਰੀਆਂ ਗੱਲਾਂ ਇਸ ਮੁੱਦੇ 'ਤੇ ਹੋਈਆਂ, ਔਰ ਬੜੇ ਲੋਕਾਂ ਦੇ ਮੈਨੂੰ ਇਹ ਮੈਸੇਜ ਸੀਗੇ ਕਿ ਤੇਰਾ ਓਪੀਨੀਅਨ। ਮੈਂ ਕਿਹਾ ਵੀ ਮੈਂ ਓਪੀਨੀਅਨ ਦੇਣ ਵਾਲਾ ਕੌਣ ਹੁੰਦਾ, ਮੇਰਾ ਕੰਮ ਓਪੀਨੀਅਨ ਦੇਣਾ ਨਹੀਂ ਹੈ। ਪਰ ਅੱਜ ਮੈਂ ਬਹੁਤ ਹੈਰਾਨ ਹੋਇਆ, ਸਰਪ੍ਰਾਈਜ਼ ਹੋਇਆ ਕਿ ਅੱਜ ਪਾਸਟਰ ਅੰਕੁਰ ਨਰੂਲਾ ਹੋਣਾ ਦੀ ਇੱਕ ਜਿਹੜਾ ਵੀਡੀਓ ਦੇਖੀ ਜਿਹਦੇ ਵਿੱਚ ਉਹ ਇਹ ਗੱਲ ਕਰ ਰਹੇ ਹੈ ਕਿ ਪਹਿਲਾਂ ਤੁਹਾਨੂੰ ਬੈਕਗ੍ਰਾਊਂਡ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਣਾ ਨੇ ਇਹ ਗੱਲ ਕਹੀ ਸੀਗੀ ਕਿ ਉਹ ਕਹਿੰਦੇ ਹੈ ਕਿ ਸ਼ੈਤਾਨ ਨੂੰ ਨਾ ਪੂਜੋ, ਔਰ ਉਹ ਸ਼ੈਤਾਨ ਤੋਂ ਭਾਵ ਸਿੱਖ ਗੁਰੂਆਂ 'ਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਜੇ ਉਹਨਾਂ ਨੇ ਕੀਤੀ ਹੈ ਤਾਂ ਇਸ ਗੱਲ ਦੀ ਨਿੰਦਿਆ ਹੋਈ ਕਿ ਜੇ ਇਹ ਗੱਲ ਹੋਇਆ। ਪਰ ਬਹੁਤ ਲੱਭਣ ਦੀ ਇਹ ਕੋਸ਼ਿਸ਼ ਵੀ ਕੀਤੀ ਕਿ ਉਹ ਕੋਈ ਵੀਡੀਓ ਮਿਲ ਜੇ ਜਿੱਥੇ ਉਹ ਸ਼ੈਤਾਨ ਕਿਹਾ ਹੋਵੇ, ਹਾਲਾਂਕਿ ਮੈਨੂੰ ਇੰਨੇ ਲੱਭਣ 'ਤੇ ਵੀਡੀਓ ਨਹੀਂ ਮਿਲੀ ਕਿ ਬਹੁਤ ਸਾਰੀ ਥਾਂ 'ਤੇ ਲੱਭਿਆ ਕਿ ਕਿੱਥੇ ਸ਼ੈਤਾਨ ਕਿਹਾ ਹੋਇਆ ਕਿ ਸ਼ੈਤਾਨ ਨੂੰ ਨਾ ਪੂਜੋ। ਤਾਂ ਕੁਛ ਇੱਕ ਬੰਦਿਆਂ ਨੇ ਆਫ ਦਾ ਰਿਕਾਰਡ ਇਹ ਗੱਲ ਦੱਸੀ ਕਿ ਉਹ ਜਦੋਂ ਮਤਲਬ ਵੀਡੀਓਜ਼ 'ਚ ਨਹੀਂ ਬੋਲਦੇ, ਜਦੋਂ ਪ੍ਰਚਾਰ ਕਰਨ ਜਾਂਦੇ ਉਦੋਂ ਕਹਿੰਦੇ ਆ। ਖੈਰ ਉਹ ਸਾਰੇ ਗੱਲ ਤੋਂ ਬਾਅਦ ਅੱਜ ਜਦੋਂ ਪਾਸਟਰ ਅੰਕੁਰ ਨਰੂਲਾ ਨੇ ਜਵਾਬ ਦਿੱਤਾ, ਉਹ ਠੀਕ ਹੈ, ਉਹਨਾਂ ਦਾ ਰਾਈਟ ਹੈ, ਉਹ ਜੋ ਬੋਲ ਰਹੇ ਨੇ, ਜੋ ਗੱਲ ਆਪਦੀ ਰੱਖਣੀ ਚਾਹੁੰਦੇ ਸੀ ਉਹ ਰੱਖਦੇ, ਪਰ ਕੁਛ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਸੀ। ਇੱਕ ਪਾਸੇ ਤੋਂ ਇਹ ਗੱਲ ਕਰ ਰਹੇ ਕਿ ਅਸੀਂ ਪੀਸ ਦੀ ਗੱਲ ਕਰਦੇ ਹਾਂ ਕਿ ਅਸੀਂ ਇੱਕ ਕਮੇਟੀ ਬਣਾਈ ਹੈ, ਉਹ ਐਕਸ਼ਨ ਕਮੇਟੀ ਜਿਹੜੀ ਹੈ ਉਹ ਧਰਨੇ ਨਹੀਂ ਲਾਊਗੀ, ਉਹ US ਦੇ ਪ੍ਰੈਜ਼ੀਡੈਂਟ ਨਾਲ ਗੱਲ ਕਰੂਗੀ, ਉਹ ਐਕਸ਼ਨ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੇ ਨਾਲ ਪੀਸ ਦੀ ਗੱਲ ਕਰੂਗੀ। ਤਾਂ ਜੇ ਪੀਸ ਦੀ ਗੱਲ ਕਰ ਰਹੇ ਹੈ, ਇੱਕ ਪਾਸੇ ਤਾਂ ਇਹ ਬਹੁਤ ਸੋਹਣਾ ਬਿਆਨ ਦਿੱਤਾ ਕਿ ਅਸੀਂ ਪੀਸ ਦੀ ਗੱਲ ਕਰ ਰਹੇ ਹਾਂ, ਅਸੀਂ ਸ਼ਾਂਤੀ ਦੀ ਗੱਲ ਕਰਨੀ ਹੈ, ਜੋ ਵੈਲਕਮ ਹੋਣਾ ਚਾਹੀਦਾ ਕਿ ਠੀਕ ਹੈ ਤੁਸੀਂ ਸ਼ਾਂਤੀ ਦੀ ਗੱਲ ਕਰ ਰਹੇ ਹੋ, ਮੋਸਟ ਵੈਲਕਮ ਹੈ, ਹੋਣਾ ਵੀ ਇਹੀ ਚਾਹੀਦਾ ਕਿ ਦੋਵਾਂ ਪਾਸੇ ਸ਼ਾਂਤੀ ਦੀ ਗੱਲ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸਾਬਰ ਅਲੀ ਸਾਹਿਬ ਦੇਖ ਰਹੇ ਆ, ਬਹੁਤ ਸ਼ੁਕਰੀਆ ਭਾਜੀ ਲੈਂਦੇ ਪੰਜਾਬ ਦੀ ਧਰਤੀ ਤੋਂ। ਤੇ ਦੂਜੇ ਪਾਸੇ ਇਹ ਸੀਗਾ ਕਿ ਫਿਰ ਉਹਨਾਂ ਨੇ ਇਹ ਗੱਲ ਕਹੀ ਕਿ ਜਿੱਥੇ ਉਹ ਪਵਿੱਤਰ ਬਾਈਬਲ ਦਾ ਜ਼ਿਕਰ ਕਰਦੇ ਆ ਕਹਿੰਦੇ ਆ ਕਿ ਇਹ ਕੋਈ ਉਹ
पूजनी किताब नहीं है, ये तो लव लैटर है ईसु मसीह का। तो फिर बाद चो एक कटाक्ष मार जाते हैं, वो कहते हैं कि बाइबल की बेदबी तो ता होंगी है जे बाइबल जे कोई क्रिश्चन उसकी बेदबी करे, जे गैर सिख कोई पन्ने पाड़ दे ता ये बेदबी नहीं मनी जाती। तो मैं ये लगता है कि अंकुर नरूला साहब थोड़ा जा इत्थे थोड़ा जा गलत कर गए कि तुसी अमृतपाल नूं छड़ दिओ, तुसी वारस पंजाब दे नूं छड़ दिओ, तुसी सारयां नूं पासे रख दिओ। कुछ दिन पहला वैंडलिज्म की घटना होंदी है जिथों ये मामला भखदा है कि जिहड़ा एक चर्च दे विच कुछ शरारती लोग जाके तोड़ भन्न करते हैं, जिहदी सारे पासों निंदिया होंदी है। सिख भाईचारे ने भी सारे धर्मां दे सियाणे लोगों ने निंदिया की कि इस तरह नहीं होना चाहिए, किसी भी धर्म के वैंडलिज्म नहीं होना चाहिए, तुसी मंदिर गुरुद्वारे या बेदबियां नहीं होनिया चाहिए, है ना। तो एक पासे तो असं ये गल कर रहे हैं कि असी ये कह रहे हैं कि जे मूर्ति भी तोड़ती जां ईसू मसीह होना दी जे कोई मूर्ति दे नाल तोड़ भन हुई तो वह रोंग है। तो दूजे पासे ये गल की जा रही है कि मतलब कि तुसी गुरु ग्रंथ साहब की बेदबी के उत्ते कटाक्ष कर रहे हो और कह रहे हो कि गुरु ग्रंथ साहब की बेदबी जिहड़ी होई है उहदे ते तुसी ये गल कह रहे हो कटाक्ष करके। मैं कमेंट्स ना थोड़ी देर वास्ते बंद कर दिना कि फिर वह कमेंट दे विच उलझ जांदा बंदा कि तुसी जदों सवाल कर दे। मैं पहले आपकी गल जिहड़ी वह कह रहा फिर कमेंट्स पढ़ के जवाब भी दे दूंगा मैं। तो वह तुसी एक पासे कह रहे हो कि जदों वह पूरे ईसाई भाईचारे ने और सिख भाईचारे ने हिंदू भाईचारे ने सारे ने कहा कि जिहड़ी चर्च दे विच तोड़ भन हुई है वह गलत है, नहीं होनी चाहिए। दूजे पासे जो तुसी आ कहने हो कि जे कोई गैर ईसाई आके पवित्र बाइबल दे पन्ने पाड़ देवे तो वह बेदबी नहीं होंदी, वह पाप लगूगा, साडा गुरु जिउंदा है तो वह आपे सज़ा दे दूगा। मैनू लगता है ये गल नहीं करनी चाहिए सी अंकुर नरूला साहब नूं कि उन्होंने ये नहीं कहना चाहिए सीगा, उन्होंने बेदबी नूं बेदबी कहना चाहिए सी। पूरे पंजाब नहीं दुनिया भर के वसदे सिखां दे दिलां च दुख है कि गुरु ग्रंथ साहब के अंग जिहड़े ने, अंग मैं तां कह रहा पन्ने नहीं कह रहा कि असी जिहड़े वो जीवत गुरु के तौर पर गुरु ग्रंथ साहब महाराज नूं मंनदे आ, तो इस गल की रिस्पैक्ट होनी चाहिए है। भावें किसी भी धर्म का बंदा होवे इस गल नूं रिस्पैक्टफुली लवे, साडा लॉ भी उन्हों रिस्पैक्टफुली लैंदा है। तुसीं देखो जमीन जिहड़ी है वो गुरु ग्रंथ साहब दे नाम दे उत्ते रजिस्ट्री हुंदी तरीके नाल देखदा, तां उन्हां नूं इस गल की एक मूल भावना समझे हुए यह नहीं कहना चाहिए सीगा कि उहदी बेदबी, कोई कंपैरिजन नहीं है गुरु ग्रंथ साहब महाराज ते बाइबल का कोई कंपैरिजन। हालांकि हुण उह बाद च इह कह सकदे मैं तां नां नहीं लिया या मैं कहड़ा किसी का नाम लैके कहती ये गल, पर वो समझ आता है। सो जे थोड़ा अमृतपाल सिंह नाल रौला है जां विवाद है तुसी उहदे ते कमेंट कर रहे हो तुहानू करो तुसी तुहानू राइट है, और थोड़ी थोड़ी कम्यूनिटी इहदे बारे चाहे अमेरिका छड के नासा छड के यूनीवर्स च कोई होर भी है या कोई होल्ड वर्ल्ड की कोई सुपर पावर मानते हो तुसी जिहड़ी ईसाइयां की गल रख सकते, तुसी जाओ बेशक कौन कह रहा ना जाओ, पर यह गल कह देनी कि थोड़े धर्म च वध बलात्कारी ने या बेदबी दे उत्ते कटाक्ष कर देना कि पन्ने पाड़न नाल बेदबियां नहीं हुंदियां, तां मैं लगता उन्होंने इनू कौमी मसला नहीं बनाना चाहिए। ये थोड़ी ते अमृतपाल सिंह दी निजी जिहड़ा जिहड़ा इशू है वो ईसू मसीह ते कमेंट कर रहे ने जिहदे बारे हुण कुछ कह रहे कि तुसी इहदे ते बोले क्यों नहीं। मैं जिवें उत्ते एक बंदे ने स्पष्ट आ कमेंट दे विच कहा होया मैं ना नहीं लैणा, फिर ये चंबल भी जांदे इहो जिहे वी तू खालिस्तानी प्रमोटर है जर्नलिस्ट नहीं है, तो जर्नलिस्ट जे नहीं है तो मैं हुण नूं बहुत कुछ बोलिया हुंदा क्योंकि मेरा काम नहीं है, मैं सिर्फ न्यूट्रल होके गल करनी चाहना इस मुद्दे दे उत्ते या कोई भी मुद्दा होवे। धर्म मेरा निजी मामला है, जे मेरा मेरा धर्म है तो वह मेरा निजी मामला है और मैं आपदे धर्म नूं प्रोटेक्ट करन उहदे राइट्स लई या उहदे बारे गल करन दी पूरी आजादी रखदा। पर हाँ मैं जदों आपदे प्रोफेशनल मंच ते हाँ या उस माध्यम ते हाँ तो मैं ओवर द ईयरस ये सीखिया तो समझिया कि जे किसी नूं ये लग रहा है कि मैं पक्षपाती हो रहा तो मतलब मेरे च कोई कमी है तो मैनूं उहनूं सुधारन की लोड़ है। पर हाँ जे तुसी माइनॉरिटीज़ की गल नहीं करते, जे अज मैं मजोरिटी च बैठा हुंदा तो फिर मैं धर्म धर्म का रौला पाउंदा तो शायद वह गलत हुंदा और मैं एग्री करदा इस गल ते।
ਪਰ ਜਦੋਂ ਤੁਸੀਂ ਮਿਨੋਰਟੀ ਦੇ ਵਿੱਚ ਬੈਠੇ ਹੋ ਤਾਂ ਮਿਨੋਰਟੀ ਦੇ ਰਾਈਟਸ ਦੀ ਗੱਲ ਇਹ ਹਿਊਮਨ ਰਾਈਟਸ ਦੀ ਗੱਲ ਹੈ, ਇਹ ਇਹਦੇ 'ਚ ਕੋਈ ਕਮਿਊਨਲ ਗੱਲ ਨਹੀਂ ਹੈ, ਇਹ ਧਰਮ ਦੀ ਗੱਲ ਨਹੀਂ ਹੈ, ਸਿਰਫ ਹਿਊਮਨ ਰਾਈਟਸ ਦੀ ਗੱਲ ਹੈ ਇਹ ਕਿ ਤੁਸੀਂ ਜਦੋਂ ਕਿਸੇ ਮੁਲਕ ਦੇ ਵਿੱਚ ਮਿਨੋਰਟੀ 'ਚ ਬੈਠੇ ਹੋ ਤਾਂ ਮਿਨੋਰਟੀ ਦੀਆਂ ਆਪਣੀਆਂ ਪ੍ਰੋਬਲਮਸ ਨੇ, ਤੁਸੀਂ ਉਹਨਾਂ ਪ੍ਰੋਬਲਮਸ ਨੂੰ ਐਡਰੈਸ ਕਰਦੇ ਹੋ ਅਤੇ ਜਦੋਂ ਤੁਸੀਂ ਉਹਨੂੰ ਡਿਫਾਈਨ ਕਰਨਾ ਹੁੰਦਾ ਤਾਂ ਉਹ ਧਰਮ ਦੇ ਤੌਰ 'ਤੇ ਆਪਣੇ ਆਪ ਹੀ ਆਟੋਮੈਟਿਕਲੀ ਹੀ ਡਿਫਾਈਨ ਹੋ ਜਾਂਦਾ, ਉਹ ਤੁਸੀਂ ਉਹਨੂੰ ਫਿਰ ਉਹਨੂੰ ਕਿਵੇਂ ਐਕਸਪਲੇਨ ਕਰੋਗੇ ਤੁਸੀਂ। ਤਾਂ ਇਸ ਕਰਕੇ ਜੇ ਦੇਸ਼ ਦੇ ਵਿੱਚ ਇਹ ਖੁੱਲ੍ਹ ਕੇ ਗੱਲ ਹੋ ਸਕਦੀ ਹੈ ਕਿ ਜੇ ਕਿਸੇ ਈਸਾਈ ਨੂੰ ਈਸਾਈ ਕਹਿਣ 'ਚ ਮਾਣ ਹੈ, ਜੇ ਹਿੰਦੂ ਨੂੰ ਹਿੰਦੂ ਕਹਿਣ 'ਚ ਮਾਣ ਹੈ, ਮੁਸਲਮਾਨ ਨੂੰ ਮੁਸਲਮਾਨ ਕਹਿਣ 'ਚ ਮਾਣ ਹੈ, ਤਾਂ ਫਿਰ ਸਿੱਖ ਨੂੰ ਸਿੱਖ ਕਹਿਣ 'ਚ ਮਾਣ ਕਿਉਂ ਨਹੀਂ ਹੋਣਾ ਚਾਹੀਦਾ? ਹੋਣਾ ਚਾਹੀਦਾ, ਉਹਦੇ 'ਚ ਪ੍ਰੋਬਲਮ ਵੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ। ਜੇ ਕੋਈ ਆਪਦੀ ਵਡਿਆਈ ਕਰ ਰਿਹਾ ਤਾਂ ਉਹ ਦੂਜੇ ਦਾ ਨਿਰਾਦਰ ਥੋੜ੍ਹੀ ਕਰ ਰਿਹਾ। ਜੇ ਅੱਜ ਕੋਈ ਹਿੰਦੂ ਵੀਰ ਇਹ ਗੱਲ ਕਹਿੰਦਾ ਕਿ ਮੈਨੂੰ ਹਿੰਦੂ ਹੋਣ 'ਤੇ ਮਾਣ ਹੈ, ਤਾਂ ਇਹਦਾ ਮਤਲਬ ਉਹ ਸਿੱਖ ਦਾ ਨਿਰਾਦਰ ਥੋੜ੍ਹੀ ਕਰ ਰਿਹਾ, ਜਾਂ ਉਹ ਕਿਸੇ ਮੁਸਲਮਾਨ ਦਾ ਨਿਰਾਦਰ ਥੋੜ੍ਹੀ ਕਰ ਰਿਹਾ। ਹਿੰਦੂ ਵੀਰ ਉਹਨੂੰ ਕਹਿਣਾ ਚਾਹੀਦਾ, ਉਹਨੂੰ ਇਹ ਆਜ਼ਾਦੀ ਹੋਣੀ ਚਾਹੀਦੀ ਹੈ। ਪਰ ਹਾਂ, ਬਤੌਰ ਜਰਨਲਿਸਟ ਅੱਜ ਇਸ਼ੂਜ਼ ਜਿਹੜੇ ਨੇ, ਬੇਰੁਜ਼ਗਾਰੀ ਦਾ ਮੁੱਦਾ ਹੈ, ਦੇਸ਼ ਦੀ ਮਾੜੀ ਆਰਥਿਕਤਾ ਦਾ ਮੁੱਦਾ ਹੈ, ਆਉਣ ਵਾਲੇ ਹਾਲਾਤ ਜਿਹੜੇ ਹੈ ਨਜ਼ਰ ਆ ਰਹੇ ਹੈ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਡਿਪਰੈਸ਼ਨ ਦਾ ਦੌਰ ਆਉਣ ਵਾਲਾ ਹੈ, ਰਿਸੈਸ਼ਨ ਤੋਂ ਵੀ ਮਾੜਾ ਟਾਈਮ ਆਉਣ ਵਾਲਾ ਹੈ, ਕਰੋਨਾ ਤੋਂ ਬਾਅਦ ਉਭਰਨ ਦੇ ਵਿੱਚ ਲੋਕਾਂ ਨੂੰ ਸਮਾਂ ਲੱਗਿਆ, ਉਹਦੀ ਗੱਲ ਕਰਨ ਦੀ ਲੋੜ ਹੈ, ਸਰਕਾਰੀ ਪੋਲਿਸੀਜ਼ ਦੇ ਉੱਤੇ ਘੋਖ ਕਰਨ ਦੀ ਲੋੜ ਹੈ, ਅੱਜ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਦੇ ਨਾਲ ਖੜਨ ਦੀ ਲੋੜ ਹੈ। ਸੋ ਇਹ ਇਸ਼ੂਜ਼ ਨੇ, ਸੋ ਗੱਲ ਇਹ ਨਹੀਂ ਹੈ। ਲੇਕਿਨ ਜਿਹੜੀ ਜਿਹੜੀ ਧਰਮ ਦੀ ਗੱਲ ਹੈ ਕਿ ਉਹ ਜਿਹੜਾ ਧਰਮ ਦਾ ਇਸ਼ੂ ਬਣ ਜਾਂਦਾ ਹੈ, ਕਿਉਂਕਿ ਜਿੰਨੇ ਰਾਈਟਸ ਨੇ, ਜੇ ਉਹਨਾਂ ਇਹ ਤਾਂ ਮੰਨਦੇ ਹੋ ਨਾ ਤੁਸੀਂ, ਚਾਹੇ ਹੁਣ ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਕਿ ਜਿੰਨੇ ਇਸ਼ੂਜ਼ ਨੇ ਉਹਨਾਂ ਨੂੰ ਧਰਮ ਨਾਲ ਜੋੜ ਕੇ ਲੋਕ ਦੇਖਣ ਲੱਗ ਗਏ। ਜਦੋਂ ਪਾਣੀਆਂ ਦੀ ਗੱਲ ਆਉਂਦੀ ਕੀ ਇਕੱਲੇ ਪੰਜਾਬ ਦੇ ਸਿੱਖਾਂ ਨੂੰ ਪਾਣੀ ਚਾਹੀਦਾ, ਪੰਜਾਬ 'ਚ ਰਹਿੰਦੀਆਂ ਬਾਕੀ ਕਮਿਊਨਿਟੀਜ਼ ਨੂੰ ਪਾਣੀ ਨਹੀਂ ਚਾਹੀਦਾ? ਕੀ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਸਿੱਖਾਂ ਦੀ ਹੈ, ਬਾਕੀਆਂ ਦੀ ਨਹੀਂ ਹੈਗੀ? ਤਾਂ ਜਦੋਂ ਇਹ ਗੱਲ ਹੁੰਦੀ ਹੈ ਤਾਂ ਉਹ ਰੂਪ ਹੋਰ ਬਣ ਜਾਂਦਾ। ਸੋ ਪੰਜਾਬੀਆਂ ਨੂੰ ਐਜ਼ ਅ ਪੰਜਾਬੀ ਖੜਨਾ ਚਾਹੀਦਾ ਇੱਕ ਦੂਜੇ ਦੇ ਨਾਲ, ਪੰਜਾਬੀਆਂ ਨੂੰ ਧਰਮ ਤੋਂ ਉੱਤੇ ਹੋ ਕੇ ਆਪਦੇ ਰਾਈਟਸ ਬਾਰੇ ਗੱਲ ਕਰਨੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਜੇ ਅਨੰਦਪੁਰ ਦੇ ਮਤੇ ਦੇ ਵਿੱਚ ਜਦੋਂ ਅਨੰਦਪੁਰ ਦੇ ਮਤੇ ਦਾ ਮਸਲਾ ਆਉਂਦਾ ਤਾਂ ਉਹ ਇਕੱਲੇ ਸਿੱਖਾਂ ਦਾ ਮਸਲਾ ਨਹੀਂ ਹੈ, ਉਹ ਪੰਜਾਬੀਅਤ ਦਾ ਮਸਲਾ ਹੈ। ਉਹ ਜੇ ਤੁਹਾਡਾ ਪਾਣੀ ਤੁਹਾਨੂੰ ਨਹੀਂ ਦਿੱਤਾ ਜਾ ਰਿਹਾ, ਭਾਖੜਾ ਤੁਹਾਡੀ ਹਿੱਕ 'ਤੇ ਬਣਾ ਕੇ ਬਿਜਲੀ ਤੁਹਾਨੂੰ ਮਹਿੰਗੀ ਮਿਲ ਰਹੀ ਹੈ, ਅਤੇ ਜੇ ਤੁਹਾਡੀ ਨੁਮਾਇੰਦਗੀ BBMB ਦੇ ਵਿੱਚ ਖਤਮ ਹੋ ਰਹੀ ਹੈ, ਚੰਡੀਗੜ੍ਹ ਤੁਹਾਡੇ ਹੱਥੋਂ ਜਾ ਰਿਹਾ, ਯੂਨੀਵਰਸਿਟੀ ਦੇ ਵਿੱਚ ਪ੍ਰਭਾਵ ਤੁਹਾਡਾ ਪੰਜਾਬੀਆਂ ਦਾ ਛੱਡ ਕੇ ਕਿਸੇ ਹੋਰ ਦਾ, ਨੌਕਰੀਆਂ ਤੁਹਾਡੇ ਪੁੱਤਾਂ ਨੂੰ ਛੱਡ ਕੇ ਹਿਮਾਚਲ ਹਰਿਆਣੇ ਵਾਲਿਆਂ ਨੂੰ ਮਿਲ ਰਹੀਆਂ ਨੇ, ਅਤੇ ਤੁਹਾਡੇ ਇਲਾਕੇ ਜਿਹੜੇ ਆ ਉਹ ਕਿਤੇ ਹੋਰ ਦੇ ਦਿੱਤੇ, ਤਾਂ ਫਿਰ ਇਹ ਮਸਲਾ ਜੇ ਕਿਸੇ ਸਿੰਘ ਦਾ ਹੈ ਤਾਂ ਕਿਸੇ ਮਸੀਹ ਦਾ ਵੀ ਓਨਾ ਹੀ ਹੈ, ਕਿਸੇ ਕੁਮਾਰ ਦਾ ਵੀ ਓਨਾ ਹੀ ਹੈ, ਕਿਸੇ ਜੈਨੀ ਦਾ ਵੀ ਓਨਾ ਹੀ ਹੈ, ਇਹ ਪੰਜਾਬੀਅਤ ਦਾ ਮਸਲਾ ਬਣ ਜਾਂਦਾ। ਸੋ ਇਹਨੂੰ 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 ਉੱਧਰ ਨੂੰ ਲੈ ਕੇ ਕੌਣ ਜਾ ਰਿਹਾ? ਇਹ ਵੀ ਇੱਕ ਬਹੁਤ ਕਮਾਲ ਦੀ ਇਹ ਸਟੇਟ ਬਰਦਾਸ਼ਤ ਨਹੀਂ ਕਰਦੀ ਕਿ ਜਿਹੜੇ ਬੋਲਣ ਵਾਲੇ ਲੋਕ ਹੁੰਦੇ ਨੇ ਉਹਨਾਂ ਨੂੰ ਡੀਫੇਮ ਕਿਵੇਂ ਕੀਤਾ ਜਾਂਦਾ। ਇਸੇ ਤਰੀਕੇ ਨਾਲ ਹੀ ਕੀਤਾ ਜਾਂਦਾ ਕਿ ਉਹਨਾਂ ਨੂੰ ਲੇਬਲਾਈਜ਼ ਕਰ ਦਿਓ ਕਿ ਤੂੰ ਤਾਂ ਯਾਰ ਆਹ ਆਈਡੀਓਲੋਜੀ ਦਾ ਬੰਦਾ ਹੈ। ਹੁਣ ਜਿਹੜੇ ਲੋਕ ਮੈਨੂੰ ਪਰਸਨਲੀ ਜਾਣਦੇ ਆ, ਉਹ ਮੈਨੂੰ ਬਹੁਤ ਜਿਹੜੇ ਨੇੜਿਓ ਜਾਣਦੇ ਆ, ਮੈਂ ਲੈਫਟ ਵੀ ਪੜ੍ਹਿਆ, ਮੈਂ ਰਾਈਟ ਵਿੰਗ ਵੀ ਪੜ੍ਹਿਆ, ਅਤੇ ਮੈਂ ਸਿੱਖ ਫਿਲੋਸਫੀ ਦੇ ਵਿੱਚ ਵੀ ਮੈਂ ਕੋਸ਼ਿਸ਼ ਕਰਦਾ ਕਿ ਜਿੰਨਾ ਕੁ ਮੈਂ ਪੜ੍ਹ ਸਕਦਾ ਮੈਂ ਪੜ੍ਹਦਾ ਉਹਨੂੰ। ਅਤੇ ਜੇ ਮੈਨੂੰ ਕੋਈ ਇੱਕ ਆਈਡੀਓਲੋਜੀ ਹੈ, ਇੱਕ ਫਿਲੋਸਫੀ, ਜਿਵੇਂ ਬਹੁਤ ਸੋਹਣੀ ਗੱਲ ਇੱਕ ਵਾਰੀ ਮੇਰੇ ਇੱਕ ਸਾਥੀ ਪੱਤਰਕਾਰ ਨੇ ਕਹੀ ਕਿ ਆਈਡੀਓਲੋਜੀ ਤੁਹਾਨੂੰ ਸੀਮਤ ਕਰ ਦਿੰਦੀ ਹੈ, ਇਹ ਵੀ ਅਸੀਂ ਚਰਚਾ ਕਰਦੇ ਹੁੰਦੇ ਹਾਂ ਕਿ ਤੁਹਾਨੂੰ ਸੀਮਤ ਕਰ ਦਿੰਦੀ ਹੈ ਇਹ, ਕਿ ਤੁਹਾਨੂੰ ਰੋਕ ਦਿੰਦੀ, ਤੁਹਾਡੀ ਵਿਚਾਰ ਐਜ਼ ਅ ਜਰਨਲਿਸਟ ਤੁਹਾਨੂੰ ਇੱਕ ਵਿਚਾਰ ਨਾਲ ਬੱਝੇ ਨਹੀਂ ਹੋਣਾ ਚਾਹੀਦਾ ਔਰ ਤੁਸੀਂ ਸਾਰਿਆਂ ਦੀ ਗੱਲ ਰੱਖ ਸਕੋ। ਹੁਣ ਜਿਵੇਂ ਆ ਬਹੁਤ ਸਾਰੇ ਲੋਕ ਹੈ, ਇੱਕ ਮੈਂ ਫਿਰ ਨਾਮ ਨਹੀਂ ਲੈਂਦਾ ਵੀ ਦਲਾਲ ਲਿਖੀ ਜਾਂਦਾ, ਕੁਛ ਲਿਖੀ ਜਾਂਦਾ, ਜਿਨ੍ਹਾਂ ਨੇ ਕਦੇ ਆਪਦੇ ਕਹਿ ਲਓ ਵੀ ਡੱਕਾ ਨਹੀਂ ਤੋੜਿਆ, ਕਦੇ ਉੱਠ ਕੇ ਅਖਬਾਰ ਤੱਕ ਨਹੀਂ ਪੜ੍ਹੀ, ਜਿਨ੍ਹਾਂ ਨੂੰ ਕੁਛ ਨਹੀਂ ਪਤਾ ਕਿ ਕਿਸ ਤਰ੍ਹਾਂ ਨਿਊ ਵਰਲਡ ਆਰਡਰ ਕੀ ਹੈ, ਦੁਨੀਆ ਕਿਵੇਂ ਚੱਲ ਰਹੀ ਹੈ, ਜੀਓ ਪੋਲੀਟੀਕਲ ਥਿੰਗਸ ਕਿਵੇਂ ਮੂਵ ਹੁੰਦੀਆਂ, ਇੰਡੀਅਨ ਜਾਂ ਕਿਸੇ ਵੀ ਮੁਲਕ ਦੀ ਸਰਕਾਰਾਂ ਅਪਰੋਚ ਕਿਵੇਂ ਲੈਂਦੀਆਂ ਨੇ, ਅੱਜ ਵੈਸਟ ਕੀ ਕਰ ਰਿਹਾ, ਸਾਊਥ ਏਸ਼ੀਆ ਦੇ ਹਾਲਾਤ ਕੀ ਬਣੇ ਹੋਏ ਹੈ, ਅੱਜ ਸ਼੍ਰੀਲੰਕਾ ਨੂੰ ਇਸ ਹਾਲਾਤ 'ਚ ਕਿਉਂ ਛੱਡਣ ਲਈ ਮਜਬੂਰ ਕਰਤਾ, ਇਮਰਾਨ ਖਾਨ ਤੋਂ ਬਾਅਦ ਪਾਕਿਸਤਾਨ ਦੇ ਕੀ ਹਾਲ ਬਣੇ ਹੈ, ਯੂਥ ਕਿਵੇਂ ਵਰਲਡ ਪੋਲੀਟਿਕਸ ਨੂੰ ਹੁਣ ਚੇਂਜ ਕਰਨ 'ਤੇ ਆਇਆ, ਔਰ ਯੂਥ ਕਿਵੇਂ ਰਾਈਟ ਵਿੰਗਰ ਹੋਇਆ, ਇਹ ਵੀ ਇੱਕ ਵੱਡਾ ਫੈਕਟ ਰਿਹਾ। ਜਿਵੇਂ ਤੁਸੀਂ ਦੇਖੋ ਕਿ ਇਮਰਾਨ ਖਾਨ
ਤੇ ਨਾਲ ਅੱਜ ਵੀ ਯੂਥ ਹੈ ਭਾਵੇਂ ਉੱਥੇ ਸੱਤਾ ਬਦਲ ਗਈ। ਪੰਜਾਬ 'ਚ ਯੂਥ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਂਦਾ, ਗੁਜਰਾਤ ਹਿਮਾਚਲ ਅਤੇ ਹਰਿਆਣੇ 'ਚ ਵੀ ਯੂਥ ਜਿਹੜਾ ਹੌਲੀ ਹੌਲੀ ਸ਼ਿਫਟ ਹੋ ਰਿਹਾ ਹੈ। ਸੌਫਟ ਅਤੇ ਹਾਰਡਲਾਈਨਰ ਰਾਈਟ ਵਿੰਗਰਸ ਦਾ ਦੌਰ ਕਿਵੇਂ ਚੇਂਜ ਹੁੰਦਾ ਰਿਹਾ, ਇਹ ਸਾਰੀਆਂ ਗੱਲਾਂ 'ਤੇ ਜੇ ਥੌਟ ਕੋਈ ਨਹੀਂ ਦਿੰਦਾ ਤਾਂ ਉਹ ਕੀ ਕਰਦਾ ਫਿਰ, ਉਹ ਜਿਹਨੂੰ ਕੁਛ ਨਹੀਂ ਪਤਾ ਉਹ ਚੱਕ ਕੇ ਸਿਰਫ ਦੋ ਚਾਰ ਸ਼ਬਦਾਂ 'ਚ ਤੁਹਾਨੂੰ ਡਿਫਾਈਨ ਕਰ ਦਿੰਦਾ ਆ ਕੇ। ਜਾਂ ਹਿਸਟੋਰੀਕਲੀ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਦੇ ਖਿੱਤੇ ਦੇ ਉੱਤੇ ਸਿੱਖ ਰਾਜ ਦੀ ਰੈਲੇਵੈਂਸ ਦੀ ਕਿੱਡੀ ਮਹੱਤਤਾ ਹੈ, ਉਹਦੀਆਂ ਚੰਗਿਆਈਆਂ ਗਿਣਾਉਣ ਦੇ ਵਿੱਚ ਕਿਸੇ ਨੂੰ ਕਿਉਂ ਪ੍ਰੋਬਲਮ ਹੋ ਜਾਂਦੀ ਹੈ, ਹੈ ਨਾ, ਕਿ ਜੇ ਤੁਸੀਂ ਚਾਹੇ ਉਹ ਚਾਹੇ ਇੱਕ ਦਸਤਾਰਧਾਰੀ ਹੈ ਚਾਹੇ ਦਸਤਾਰਧਾਰੀ ਨਹੀਂ ਹੈ ਕੋਈ ਬੰਦਾ, ਅਤੇ ਉਹ ਰਾਜ ਦੇ ਰਾਜ ਕਰ ਰਿਹਾ ਤਾਂ ਰਾਜ ਦੇ ਵਿੱਚ ਇੱਕ ਮਾਡਲ ਪਿਆ ਕਿ ਤੁਹਾਡੇ ਕੋਲ ਕੈਸਾ ਰਾਜ ਹੋਣਾ ਚਾਹੀਦਾ ਸੀਗਾ, ਅਤੇ ਜੇ ਜਦੋਂ ਤੁਸੀਂ ਉਹਦੀ ਗੱਲ ਕਰ ਜਾਂਦੇ ਹੋ ਤਾਂ ਉਹਦੇ 'ਚ ਪ੍ਰੋਬਲਮ ਕਈ ਨੂੰ ਹੋਣ ਲੱਗ ਜਾਂਦੀ ਕਿ ਤੁਸੀਂ ਆਹ ਗੱਲਾਂ ਕਿਉਂ ਕਰ ਰਹੇ ਹੋ। ਅਤੇ ਇਸ ਕਰਕੇ ਵਿਰੋਧ ਵਾਲੇ ਨੇ ਵਿਰੋਧ ਕਰਨਾ ਹੀ ਹੈ, ਸੋ ਇਹ ਇਰਰੈਲੀਵੈਂਟ ਨੇ ਗੱਲਾਂ। ਗੱਲ ਇਹ ਹੈ ਕਿ ਅੱਜ ਜਿਸ ਤਰੀਕੇ ਨਾਲ, ਸਿਰਫ ਇਹ ਨਹੀਂ ਜਿਵੇਂ ਇਹ ਕਹਿ ਰਹੇ ਹੈ ਕਿ ਅੰਮ੍ਰਿਤਪਾਲ ਦੀ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਹੋ ਜਾਏ ਜਾਂਚ ਕਿ ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ ਹੈ ਕਿ ਨਹੀਂ ਹੈ, ਪਰ ਇਹ ਜਾਂਚ ਕੌਣ ਕਰੂਗਾ? ਜੇ ਮਿਸਾਲ ਦੇ ਤੌਰ 'ਤੇ ਜੇ ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ ਹੈ ਤਾਂ ਫਿਰ ਜਾਂਚ ਏਜੰਸੀਆਂ ਹੀ ਕਰਨਗੀਆਂ ਵੀ ਇਹ ਸਾਡਾ ਬੰਦਾ ਹੈ ਕਿ ਨਹੀਂ ਹੈ। ਪਰ ਜੇ ਅੰਮ੍ਰਿਤਪਾਲ ਦੀ ਜਾਂਚ ਕਰਨੀ ਹੈ ਤਾਂ ਫਿਰ ਜਾਂਚ ਬਾਕੀਆਂ ਦੀ ਵੀ ਹੋ ਜਾਵੇ, ਪਾਸਟਰ ਅੰਕੁਰ ਨਰੂਲੇ ਦੀ ਵੀ ਇਹ ਜਾਂਚ ਹੋ ਜਾਵੇ ਕਿ ਪਾਸਟਰ ਅੰਕੁਰ ਨਰੂਲਾ ਅੱਜ ਰੌਲਾ ਤਾਂ ਅੰਮ੍ਰਿਤਪਾਲ ਨਾਲ ਹੈ ਅਤੇ ਕਟਾਕਸ਼ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ 'ਤੇ ਕਿਉਂ ਕਰ ਰਿਹਾ ਹੈ ਨਾ, ਤਾਂ ਇਹਨਾਂ ਨੂੰ ਮੂਵ ਕੌਣ ਕਰਦਾ, ਇਹਨਾਂ ਨੂੰ ਇਹ ਸਕ੍ਰਿਪਟ ਕੌਣ ਲਿਖ ਕੇ ਦਿੰਦਾ ਹੈ?